ਸੋ ਹੰਗ ਮਹਾਰਾਜ ਸੇਵ ਸਿੰਘ ਵਿਸ਼ਨੋ ਭਗਵਾਨ ਦੀ ਜੈ ਅੱਜ ਸੰਸਾਰ ਵਾਸੀਓ ਪੈਣਾ ਵੀਰੇ ਬੱਚਿਆਂ ਨੂੰ ਲੱਖ ਲੱਖ ਮੁਬਾਰਕਾਂ ਕਿ ਆਪ ਦੀਵਾਲੀ ਦੀ ਖੁਸ਼ੀ ਵਿੱਚ ਦੀਵੇ ਜਲਾ ਰਹੇ ਹੋ ਮਾਲਾ ਲੜਕਾ ਰਹੇ ਹੋ ਘਰ ਦੀ ਸਫਾਈ ਕਰ ਰਹੇ ਹੋ ਬਹੁਤ ਖੁਸ਼ੀ ਦੀ ਗੱਲ ਹੈ ਪਰ ਸਤਜੁਗ ਦੇ ਵਿੱਚ ਉਹ ਰਾਮ ਜੀ ਦਾ ਰਾਮ ਆ ਗਿਆ ਉਸ ਨੇ ਆ ਕੇ 17 ਹਾਰ ਹਰ ਸਿੰਘ ਦਾ ਜਨਮ ਦਿਨ 26 ਨੂੰ ਜੁਲ ਪ੍ਰਵੇਸ਼ ਦਾ ਦਿਨ ਔਰ 5 ਜੇਠ ਮਾਤ ਲੋਕ ਵਿੱਚ 20 ਸਾਲ ਪਹਿਲਾਂ ਦੱਸਿਆ ਜੋ ਆਪਲ ਦੇ ਅਰਜਨ ਨੂੰ ਕਿ ਮੈਂ ਮਾਤ ਲੋਕ ਵਿੱਚ ਆਵਾਂਗਾ ਉਸਨ ਭਗਤ ਫਰਿਆਦ ਕਰਦੇ ਨੇ ਬੇਨਤੀ ਕਰਦੀ ਆ ਭਗਤਾ ਆਤਮਾ ਕਿ اے ਮਾਲਕ ਸਾਡੇ ਪਰਵਿੱਧਿਆ ਕਰ ਦੇ ਉਸਤੇ ਦੇ ਇੱਕ ਸ਼ਬਦ ਮਹਾਰਾਜੀ ਨੇ ਉਚਾਰਿਆ ਸੱਚ ਦੀਪਕ ਹਿਰਦੇ ਵਾਲ ਦੇ ਸੱਚ ਦੀਪਕ ਹਿਰਦੇ ਵਾਲ ਦੇ ਕਲਯੁਗ ਬੁੱਜੇ ਨਾ ਕਿਸੇ ਬੁਝਾਇਆ ਹੂੰ ਸੱਚ ਪ੍ਰੀਤੀ ਚਰਨਾ ਨਾਲ ਦੇ ਨਿਭ ਜਾਏ ਜਿਨਾਂ ਨੇ ਉਹ ਲਗਾਇਆ ਸੱਚ ਦੀਪਕ ਹਿਰਦੇ ਵਾਲ ਦੇ ਮਹਾਰਾਜ ਛੇਰ ਸਿੰਘ ਜੋਤ ਦਿਧਾਰ ਦੇ ਗੁਰਸਿੱਖ ਦਰਸ਼ ਕਰਨਦਾਰੇ ਆਇਆ ਸੱਚ ਦੀਪਕ ਹਿਰਦੇ ਵਾਲ ਦੇ ਕਾਲ ਯੁਗ ਬੁਝੇ ਨਾ ਕਿਸੇ ਬੁਝਾਇਆ ਹੋ ਇਹ ਬੇਨਤੀ ਕਰਨ ਤੇ ਮਹਾਰਾਜ ਨੇ ਦੀਵਾਲੀ ਵਾਲੇ ਦਿਨ ਕੁਝ ਹਰ ਬਾਣੀ ਦੀਆਂ ਲਾਈਨਾਂ ਬਖਸ਼ਿਸ਼ ਕੀਤੀਆਂ ਨੇ ਵੀਰੋ ਸਰਬਨ ਕਰੋ ਲਿਖਤ ਤੇ ਬਤੀ ਲੰਬੀ ਚੌੜੀ ਹੈ ਪਰ ਚੰਦ ਲਾਈਨਾਂ ਵਿੱਚ ਆਪ ਜੀ ਨਾਲ ਸਾਂਝਾ ਕਰਾਂਗੇ ਕਿ ਮਹਾਰਾਜ ਨੇ RAM ਦੇ RAM ਨੇ ਕੀ ਬਖਸ਼ਿਸ਼ ਕੀਤਾ ਗੁਰਮੁਖ ਦੇਪਕ ਸਦਾ ਜਗਦਾਉ ਦੁਗ ਚੌਂਕੜੀ ਰਹੇ ਸੁਨਾਈਆ ਗੁਰ ਸਤ ਗੁਰੂ ਪੂਰੇ ਸੋਹਣਾ ਲਗਦਾ ਦੋ ਜਹਾਨ ਵੇਖ ਵੇਖ ਕੁਝ ਹੀ ਮਨਾਇਆ ਗੁਰਮੁਖ ਦੀਪਕ ਸਦਾ ਜੋ ਜਲਾਓ ਉੱਜਲ ਨਜਰੀ ਆਈਆ ਦੋ ਜਹਾਨ ਹੋਵੇ ਨਾ ਕਾਲਾ ਕੂੜਾ ਰੰਗ ਨ ਕੋਈ ਵਿਕਾਈਆ ਗੁਰਮੁਖ ਦੇਪਕ ਤੁਰਦਾ ਚਾਨਣ ਸੂਰਜ ਚੰਦ ਕਿਰਨ ਸਰ ਹਮਾਈਆ ਸੱਚ ਦੇ ਵਾਰੇ ਸਤਗੁਰ ਆਵੇ ਬਲਨ ਮੇਰ ਨજર ਇੱਕ ਉਠਾਈਆ ਗੁਰਮੁਖ ਦੀਆ ਜਗੇ ਬਿਨ ਬਤੀ ਸਾਹਿਬ ਸਤ ਗੁਰੇ ਆਪ ਜਗਾਈ ਆ ਕਰੇ ਪ੍ਰਕਾਸ਼ ਦੇਰੀ ਰਾਤੀ ਜੁਗ ਚੌਕੜੀ ਸੱਚ ਸੁਨਾਈ ਆ ਗੁਰਮੁਖ ਦੀਪਕ ਸੱਚ ਨਰ ਲਾਹ ਨਿਰਗੁਣ ਆਪ ਪ੍ਰਗਟਾਈ ਆ ਜਿਸ ਦੀ ਵਖਰੀ ਗੰਮੀ ਮਾਲਾ ਦਰਕਾਰੇ ਕਰੀ ਸੁਨਾਈ ਆ ਗੁਰਮੁਖ ਦੀਪਕ ਸਦਾ जग ਦਾ ਜੁਗ-ਜੁਗ ਪ੍ਰਗਟਾਇਦਾ ਬਿਨ ਅੱਖਾਂ ਸੋਣਾ ਲਗਦਾ ਬਿਨ ਤੇਰੇ ਰੰਗ ਚੜਾਈ ਆ ਗੁਰਮੁਖ ਦੀਪਕ ਸਭ ਤੂੰ ਸੋਣਾ ਗੁਰ ਸਤ ਗੁਰ ਗਏ ਜਸ ਗਾਈਆ ਜਿਸ ਨੂੰ ਤੱਕੇ ਇੱਕੋਤੀ ਜਾਨੇ ਤਰ ਲਾਉਣਾ ਰੋਚਨ ਦੋਏ ਨજર ਨਾ ਆਈਆ ਗੁਰਮੁਖ ਦੀਵਾ ਸਭ ਤੂੰ ਪਿਆਰਾ ਮਿੱਤਰਾ ਵਿੱਚੋਂ ਮਿੱਤਰੇ ਨਜਰੀ ਆਈਆ ਗੁਰਮੁਖ ਦੀਪਕ ਘਹਿਰੇ ਗਮੀਰੇ ਗੁਰ ਕਰਤਾ ਆਪ ਜਨਾਈਆ ਕਾਰ ਟਿਕਿਆ ਅੰਤ ਸਰੀਰ ਕਾਰ ਟਿਕਾਇਆ ਅੰਤ ਸਰੀਰ ਸਾਡੇ ਤਿੰਨ ਹੱਥ ਸੋ ਬਾ ਭਾਈਆ ਗੁਰਮੁਖ ਦੀਪਕ ਨੂਰੋ ਨੂਰ ਨੁਰਾਨਾ ਇੱਕ ਅਖਵਾਈਆ ਜੋ ਜਲਵਾ ਤੱਕੇ ਮੂਸੇ ਉਤੇ ਕੋ ਤੂਰ ਛੋ ਗੁਰਮੁਖ ਅੰਦਰ ਰਿਆ ਪ੍ਰਗਟਾਇਆ ਜੋ ਮੂਸਾ ਜੀ ਨੇ ਜਲਵਾ ਤੱਕਿਆ ਹੋ ਗੁਰਮੁਖਾਂ ਦੇ ਅੰਦਰ ਟਿਕਾਇਆ ਗੁਰਮੁਖ ਦੀਪਕ ਘਰ ਮੰਦਰ ਹੋਇਆ ਟਿੱਕਿਆ ਹੋ ਟਿਕ ਟਿੱਕੀ ਇੱਕ ਲਗਾਈਆ ਜਿਸੇ ਮੰਝਲ ਤੇ ਮਿਲਦੀ ਸਾਚੀ ਸੇਖਿਆ ਆਤਮ ਬ੍ਰਹਮ ਹੋਵੇ ਪੜਾਈਆ ਗੁਰਮੁਖ ਦੀਪਕ ਨੂਰ ਨੂਰਾਨਾ ਦੋ ਜਹਾਨ ਕਰੇ ਰੁਸਨਾਈਆ ਜਾਨੇ ਭਗਤ ਦਿਵਾਲੀ ਜਾਣੇ ਕੋਈ ਜੁਗ ਚੌਂਕੜੀ ਸਾਰ ਕੋਈ ਨਾ ਆਈਆ ਭਗਤ ਦਿਵਾਲੀ ਕਹੇ ਮੇਰਾ ਜਗਦਾ ਦੀਪ ਦੀਪਕ ਕਰੇ ਰਸਨਾਈਆ ਮੇਰੀ ਉਸਦੇ ਨਾਲ ਪ੍ਰੀਤ ਜੋ ਪ੍ਰੀਤਮ ਪਤ ਪਰ ਹਮੇਸ਼ਵਰ ਰਿਆ ਵਿਖਾਈਆ ਦੀਵਾਲੀ ਕਹਿ ਮੈਂ ਭਗਤਾ ਜੋਗੀ ਜੁਗ ਜੁਗ ਰਾਤ ਤਕਾਈਆ ਜਿਨ੍ਹਾਂ ਨੂੰ ਸਾਹਿਬ ਸੱਚੇ ਦੀ ਆਗੇ ਸੋਜੀ ਗ੍ਰਹਿ ਮੰਦਰ ਹੋਏ ਸੁਨਾਈਆ ਉਹਨਾਂ ਦੀ ਪੂਜਾ ਕਰਨ ਲੋਕੀ ਪਰਲੋਕ ਬਜੀਵ ਦਾਈਆ ਖੇਲ ਵੇਖੇ ਠਾਕਰ ਮੋਜੀ ਮਜਲਸੇ ਕੋਕਾਰ ਸੁਹਾਈਆ ਜਿਸ ਦੀਵਾਲੀ ਨੂੰ ਵੇਖ ਕੇ ਗਏ ਵੇਦੀ ਛੋਡੀ ਨਾਨਕ ਗੋਵਿੰਦ ਅੱਖ ਖੁਲਾਈਆ ਸੋ ਦੀਪਕ ਲੋ ਪ੍ਰਕਾਸ਼ ਦੇਵੇ ਉਹਦੀ ਜਿਸ ਦੀ ਜੋਤ ਨਾ ਕੋਈ ਬੁਝਾਈਆ ਭਗਤ ਦੀਵਾਲੀ ਕਹੇ ਮੈਂ ਸਦਾ ਰਹਾ ਦਿਨ ਰਾਤ ਦਿਵਸਾਂ ਵਾਲੀ ਨ ਵੱਡ ਵੱਡੇ ਆਈਆ ਅੱਠੇ ਪਹਿਰੇ ਰੱਖਾਂ ਪਰ ਕਾਸ਼ ਪ੍ਰੇਮ ਨੂਰ ਸੁਨਾਈਆ ਦੀਵਾਲੀ ਕਹੇ ਮੈਂ ਆਈ ਵਿੱਚ ਸੰਸਾਰ ਦੀਵੇ ਬੱਤੀ ਸਭ ਦੇ ਗੁਲ ਕਰਾਈਆ ਮੇਰੇ ਸ਼ੈਨ ਸ਼ਾਦਾ ਸ਼ੈਨ ਸ਼ਾਹਬਿਹਾਰ ਸਾچی ਸਮਾਨ ਕੋਈ ਜਗਾਈਆ ਕਿਹੜੇ ਉਜੜੇ ਵੇ ਸੰਸਾਰ ਬੀੜੇ ਕੂੜੇ ਦੇ ਡਵਾਈਆ ਭਗਤਾਂ ਕਾਰ ਪਿਆਰ ਪ੍ਰੇਮੀਆਂ ਲਿਆ ਉਠਾਈਆ ਜਿਨ੍ਹਾਂ ਸੋਹੰਗ ਮਾਰਾਈ ਸ਼ੇਰ ਸਿੰਘ ਵਿਚੋਂ ਭਗਵਾਨ ਬੋਲੇ ਆਜੇ ਕਾਰ ਉਹਨਾਂ ਦੇ ਮਨ ਮਾਨ ਵੜੇ ਆਈਆ ਭਗਤਾ ਦੀਵਾਲੀ ਕੇ ਮੈਨੂੰ ਲੋੜ ਨਹੀਂ ਦੀਆ ਵਤੀ ਤੇਲ ਵਾਲੀ ਨਿਆਸ ਰਖਾਇਆ ਮੈਂ ਭਗਤਾ ਨੂੰ ਮਲਾਉਣਾ ਧੁਰਦਾ ਕਮਲਾ ਪਤੀ ਜਿਸ ਨੂੰ ਮਿਲਿਆ ਜੋਤ ਨਾ ਕੋਏ ਬੁਝਾਈਆ ਇਹੋ ਖੇਲ ਲੱਗੀ ਅੱਛੀ ਅੱਛੀ ਤਨਾਂਢਾਈਆ ਜਨ ਭਗਤਾ ਕਰਾਉ ਪੱਕੀ ਉਕਮਲ ਦਸਾਂ ਬੇਪਰਵਾਈਆ ਜਨ ਭਗਤੋ ਸੱਚ ਦੀਵਾਲੀ ਵੇਖੋ ਆਪਣੇ ਹੋਂਸੇ ਅੱਖੀ ਜੋ ਅੱਖੀਆਂ ਦੇ ਪਿੱਛੇ ਅੱਖੀ ਦਿੱਤੀ ਲਗਾਈਆ ਦੀਵਾਲੀ ਜਗਤ ਕਹੇ ਮੈਂ ਚੁੱਕ ਕੇ ਵੇਖਿਆ ਪਰਦਾ ਨੈਣ ਅੱਖ ਨਾਲ ਬਦਲਾਈਆ ਦੇਖਾ ਜਨਾਇਆ ਘਰ ਘਰ ਦਾ ਦੇਖੀ ਸਰਮਲ ਕਾਈਆ ਕਿਦੇ ਤੇਲ ਬੱਤੀ ਨਾਲ ਟਕਿਆ ਬਲਦਾ ਥੋੜੇ ਸਮੇ ਲਈ ਰੁ ਸੁਨਾਈਆ ਜਗਤ ਜਹਾਨ ਦੀਪਕ ਜਲਦਾ ਰਹਿਨ ਸਵਾਈ ਤੱਕੀ ਹਾਲ ਦਵਾਈਆ ਜਿਨ੍ਹਾਂ ਉਤੇ ਬਾਣਾ ਵਰਤਨਾ ਕਾਲ ਯੁਗ ਕਾਲ ਦਾ ਕਾਲੇ ਕਟਕੇ ਨਾ ਕੋਈ ਮਟਾਈਆ ਦੈਂਕਾ ਮਿਲਣਾ ਕੂੜੇ ਫਲ ਦਾ ਕਰਮਾਂ ਦੀ ਹੋਏ ਸਜਾਈਆ ਸ਼ੇਰ ਬੁੱਕਣਾ ਦੋ ਜਹਾਨ ਵੱਡੀ ਝਲਦਾ ਚੱਲ ਕੇ ਆਪਣੇ ਦੇ ਵਿਖਾਈਆ ਜਗਤ ਦੀਵਾਲੀ ਕਹੇ ਸੱਚਾ ਵੇਖੋ ਜਗ ਦਾ ਇੱਕੋ ਦੀਆ ਜੋ دیਵਾਨੇ ਖਾਨੇ ਆ ਕਰੇ ਰੁਸਨਾਈਆ ਜਗਤ ਦੀਵਾਲੀ ਕਹਿ ਮੈਨੂੰ ਆਉਂਦਾ ਰਿਆ ਡਰ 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 ਰਿਆ ਸੁਨਾਈਆ ਖੁਸ਼ੀ ਹੋਈ ਨਹੀਂ ਘਰ ਘਰ ਥੋੜਿਆਂ ਵਿੱਚੋਂ ਬਹੁਤ ਰਹੀ ਪਛਤਾਈਆ ਮੰਜ਼ਲ ਵੇਖਿਆ ਨਾ ਕਿਸੇ ਝੜ ਸੱਤਕ ਦੀਪਕ ਨਾ ਕੋਈ ਚਮਕਾਈਆ ਖਾਲੀ ਵੇਕ ਕੇ ਕਿੱਲੇ ਗੜ ਮੈਂ ਅੰਦਰੋਂ ਕਰਾਂ ਦੁਹਾਈਆ ਕਿਉਂ ਦਿਸ ਦੇ ਜੀਵੇ ਸਭ ਦੀ ਉਖਣ ਵਾਲੀ ਜੜ ਸਿਰ ਸਕੇ ਨ ਕੋਈ ਉਠਾਈ ਆਂ ਦੀਆ ਦੀਪ ਕਰਿਆ ਕੋਈ ਨਾ ਬਲ ਬਲ ਦੀ ਅਗਨਾ ਕੋਈ ਬੁਝਾਈ ਆ ਮਹਾਰਾਜੇਰ ਸਿੰਘ ਵਿਸ਼ਨੋ ਭਗਵਾਨ ਬਿਨ ਭਗਤਾ ਸਾਚਾ ਦਿਸੇ ਕਿਸੇ ਨਾ ਫਲ ਕੂੜ ਕੁੜਿਆਰਾ ਜੀਵੇ ਰਿਆ ਕਰਾਈ ਆ ਸੱਚ ਦਵਾਰੇ ਕਰਕੇ ਵਾਸ ਆਪਣਾ ਨੂਰ ਦਿਆਂ ਚਮਕਾਈ ਆ ਅਵਤਾਰ ਪਗੰਬਰ ਗੁਰੂ ਜਿਸ ਦੇ ਦਾਸ ਤਿਸ ਦਾ ਰੂਪ ਇਹਨੂੰ ਪ੍ਰਗਟਾਈ ਆ ਜਿਸ ਦਾ ਸਾਹਿਬ ਉਤੇ ਵਿਚ ਵਾਸ ਵਿਚਾਂ ਤੁੰ ਬਾਦ ਰਾਤ ਕਾਈ ਆ ਨਾਦ ਕੇ ਰਾਮ ਵੇਖ ਲੈ ਆਪਣੀ ਦੁਨੀਆ ਵਾਲੀ ਦੀਵਾਲੀ ਦੀਵਾਲਾ ਨਿਕਲੇ ਆਖਲ ਕੇ ਖੁਦਾਈਆ ਅੰਤਰ ਨਰੰਤਰ ਸਭ ਦੀ ਧਾਰ ਹੋਈ ਕਾਲੀ ਬਾਹਰ ਦੀਪ ਕਾਂ ਕਰਨ ਰਸਨਾਈਆ ਦੀਵਾਲੀ ਕੇ ਸੁਨ ਮੇਰੇ ਰਾਮ ਰਮਈਆ ਰਮਤਾ ਰਮਤਾ ਧਿਆਨ ਜਨਾਈਆ ਸੰਦੇਸ ਆ ਦੇ ਮਾਂ ਸੱਚੇ ਸਈਆ ਕੀ ਸੁਨੇੜਾ ਰਿਆ ਦੜਾਈਆ ਲਿਖਾ ਵੇਖ ਲੈ ਕੱਢ ਕੇ ਆਪਣੀ ਬਈਆ ਬਿਨ ਅੱਖਰਾਂ ਅੱਖਰ ਧਿਆਨ ਲਗਾਈਆ ਨਾਦ ਕੈ ਰਾਮ ਜੀ ਬਾਹਰੋਂ ਜਗ ਦੇ ਵੇਖ ਲੈ ਜੀਵੇ ਤੇਲ ਬੱਤੀ ਨਾਲ ਦੀਨ ਦੁਨੀ ਵਢਿਆਈਆ ਤੇਰੀ ਨਾਮ ਮਸਤੀ ਵਿੱਚ ਕੋਈ ਨਾ ਖੀਵੇ ਸੱਚ ਰੰਗ ਨ ਕੋਈ ਚੜਾਈ ਆ ਸੱਚਖੰਡ ਦਵਾਰਿਓਂ ਵੇਖ ਲੈ ਹੋਕੇ ਨੀਵੇਂ ਧਰਨੀ ਉੱਤੇ ਧਿਆਨ ਲਗਾਈ ਆ ਸੱਚ ਪਿਆਰ ਕੋਈ ਨਾ ਜੀਵੇ ਕੂੜੀ ਕਰਿਆ ਜਗਤ ਲੁਕਾਈ ਆ ਨਾਦ ਕੈ ਰਾਮ ਜੀ ਦੀ ਬਾਉ ਬੱਤੀ ਕਿਹੜੇ ਕਾਰ ਤੇਲ ਬੱਤੀ ਕੀ ਵੜੇ ਆਈਆ ਜਿਨ੍ਹਾਂ ਦੇ ਅੰਦਰ ਵਸਿਆ ਨਹੀਂ ਨਿਕਾਰ ਤੇ ਦਿਹਾਰ ਨ ਕੋਈ ਟਕਾਈਆ ਉਹ ਫਿਰਦੇ ਵਿੱਚ ਜਾਂਦੇ ਆਰ ਜਗਤ ਲੋਚ ਨ ਕੋਈ ਰਖਨਾਈਆ ਕਲ ਯੁਗ ਦਾ ਤੱਕ ਲੈ ਵਿਵਾਰੇ ਕੀ ਵਿਵਾਰੀ ਕਰ ਕਮਾਈਆ ਇਹ ਨਿਕਲੇ ਕਲ ਯੁਗ ਸੰਸੇ ਸਮਤ 12 ਕਹੇ ਮੇਰੇ ਅੰਤਰੇ ਆਏ ਆਨੰਦ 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 ਵਿੱਚੋਂ ਪ੍ਰਗਟਾਈ ਆਂ ਦੀਵਾਲੀ ਵਾਲੇ ਦਿਨ ਭਗਤ ਦਵਾਰੇ ਵੱਜਾ ਹੋਵੇਗਾ ਜੰਦ ਜੰਦਰਾ ਕੁੰਜੀ ਹੱਥ ਨਾ ਕਿਸੇ ਫੜਾਈ ਆਂ 9 ਦਿਨ ਫੇਰ ਰਹੇਗਾ ਬੰਦ ਅੰਦਰ ਵਰਦਸ ਕੋਈ ਨਾ ਪਾਈ ਆ ਇਹ ਖੇਲ ਸੂਰੇਚਰ ਵੰਗ ਹਰ ਇਕਤਾ ਤੁੰਦਰ ਗਾਇਆ ਨੇ ਕਲੰਕ ਨਰਾਇਣ ਨਾਰ ਮਾਰਾ ਸ਼ੇਰ ਸਿੰਘ ਵਿਸ਼ਨੋ ਭਗਵਾਨ ਦੀਨ ਦਿਆਲ ਸਦਾ ਬਖਸ਼ੰਦ ਬਖਸ਼ਿਸ਼ ਰਹਿਮਤ ਆਪਣੇ ਆਪ ਕਮਾਈਆ ਬਖਸ਼ਿਸ਼ ਰਹਿਮਤ ਆਪਣੇ ਆਪ ਕਮਾਈਆ ਮੇਰੇ ਪਿਆਰੇ ਵੀਰੋ ਤੋਂ ਪੈਨੋ ਲਿਖਤ ਬੜੀ ਲੰਬੀ ਹੈ ਮੈਂ ਚੰਦ ਲਾਈਨਾਂ ਵਿੱਚ ਆਪ ਨਾਲ ਸਾਂਝਾ ਕੀਤਾ ਹੈ ਕਿ ਅਸੀਂ ਦੀਵਾਲੀ ਵਾਰ ਦੀ ਨਹੀਂ ਅੰਦਰ ਦੀ ਵੀ ਬਣਾਨੀ ਚਾਹੀਦੀ ਹੈ ਅੰਤਰ ਵਿਤਿਆਨ ਜ਼ਰੂਰ ਕਰਨਾ ਚਾਹੀਦਾ ਹੈ ਅੱਜ ਦੀ ਰਾਤ ਭਗਤੋ ਖੁਸ਼ੀਆਂ ਟੋਲੇ ਗਾਓ ਉਸ ਪਰਮਾਤਮਾ ਅਗੇ ਬੇਨਤੀ ਕਰੋ ਇਹ 994 ਚੌਕੜੀ ਜੁਗਵਾਦ ਜਦੋਂ ਕਾਲਪੁਰ ਪਰਮਾਤਮਾ ਮਾਤ ਰੋਗ ਜਪਰਗਟ ਹੋਇਆ ਹੈ गोविन्द आया नाल ल्याया हर करतार इसी तरह ਸਾਜੁਗ ਤੇ ਤ੍ਰਤਾ ਦੁਆਪਰ ਕਾਲ ਯੁਗ ਚੌਕੜੀਆਂ ਚਲਦੀਆਂ ਰਹਿੰਦੀਆਂ ਨੇ ਜਦੋਂ 994 ਚੌਕੜੀ ਯੁਗ ਹੋਇਆ ਫਿਰ ਕਾਲਪੁਰਖ ਪਰਮਾਤਮਾ ਗੋਵਿੰਦ ਨਾਲ ਮਾਤ ਲੋਕ ਵਿੱਚ ਪ੍ਰਗਟ ਹੁੰਦਾ ਹੈ ਔਰ ਪਿਛਲੇ ਸਾਰੇ ਰੀਤ ਰਿਵਾਜਾਂ ਨੂੰ ਬੰਦ ਕਰਕੇ ਨਵੇਂ ਯੁਗ ਦੇ ਨਵੇਂ ਰਿਵਾਜ ਨਵੀਆਂ ਹਾਰਿ ਚੀਜ਼ਾਂ ਕਰਦਾ ਹੈ ਇਹ ਸਭ ਕੁਝ ਜਾਣਨ ਵਾਸਤੇ ਵੀਰੋ ਇੱਕ ਛੋਟੀ ਜੀ ਵੈਬਸਾਈਟ ਖੋਲੋ ਨਹੀਂ ਕਲੰਕਰ ਸ਼ਬਦ.ਡਾਟਕਾਮ ਆਪ ਜੀ ਨੂੰ ਸਭ ਕੁਝ ਮਿਲ ਜਾਏਗਾ ਅਰੀਤ ਰਵਾਜ ਯੁਗਾਂ ਦੇ ਬਾਰੇ ਵਿੱਚ ਚਾਹ ਯੁਗ ਤੇ ਤ੍ਰਿਦਵਪਰ ਦੇ ਬਾਰੇ ਸੀ ਗੁਰੂਆਂ ਅਵਤਾਰ ਪਗੰਬਰਾਂ ਦੇ ਬਾਰੇ ਸੀ ਸੋਹੰਗ ਮਹਾਰਾਜ ਸੇਠ ਸਿੰਘ ਵਿਸ਼ਨੂੰ ਭਗਵਾਨ ਦੀ ਜੈ